ਆਸਾ ਮਹੱਲਾ ਪੰਜਵਾਂ ਸਸੂ ਤੇ ਪਿਰ ਕੀਨੀ ਵਾਖ ਦਿਰਜ ਠਾਣੀ ਮੁਈ ਦੁਖ ਸੰਤਾਪ ਘਰ ਕੇ ਜਠੇਰੇ ਕੀ ਚੂਕੇ ਕਾਣ ਪਿਰ ਰਖਿਆ ਕਿਨੀ ਸੁਗੜਣ ਸੁਜਾਨ ਸੁਣੋ ਲੋਕਾ ਮੈਂ ਪ੍ਰੇਮ ਰਸ ਪਾਇਆ ਦੁਰਜਨ ਮਾਰੇ ਵੈਰੀ ਸੰਘਾਰੇ ਸਤਗੁਰੂ ਕੋ ਹਰਨਾਮ ਦਿਵਾਇ ਰਹਾਉ ਪ੍ਰਥਮੇ ਤਿਆਗੀ ਹੋਮੈ ਪ੍ਰੀਤ ਦੁਤੀਆ ਤਿਆਗੀ ਲੋਗਾਰੀਤ ਤ੍ਰੈ ਗੁਣ ਤਿਆਗ ਦੁਰਜਨ ਮੀਤ ਸਮਾਨੇ ਤੁਰਿਆ ਗੁਣ ਮਿਲ ਸਾਧ ਪਛਾਨੇ ਸਹਜ ਗੁਫਾ ਮੈਂ ਆਸਣ ਬਾਂਧਿਆ ਜੋਤ ਸਰੂਪ ਅਨਾਹਦ ਵਾਜਿਆ ਮਹਾ ਆਨੰਦ ਗੁਰ ਸ਼ਬਦ ਵਿਚਾਰ ਪ੍ਰੇਅ ਸਿਉ ਰਾਤੀ ਧਨ ਸੁਹਾਗਣ ਨਾਰ ਜਨ ਨਾਨਕ ਬੋਲੇ ਬ੍ਰਹਮ ਵਿਚਾਰ ਜੋ ਸੁਣੇ ਕਮਾਵੇ ਸੋ ਉਤਰੈ ਪਾਰ ਜਨਮ ਨਾ ਮਰੈ ਨਾ ਆਵੇ ਨਾ ਜਾਏ ਹਰ ਸਤਿ ਈ ਉਹ ਰਹਿ ਸਮਾਏ ਆਸਾ ਮਹਲਾ ਪੰਜਵਾਂ ਨਿਜ ਭਗਤੀ ਸੀਲਵੰਤੀ ਨਾਰ ਰੂਪ ਅਨੂਪ ਪੂਰੀ ਆਚਾਰ ਜਿਤ ਗ੍ਰਹਿ ਵਸੈ ਸੋ ਗ੍ਰਹਿ ਸੋ ਬਾਵੰਤ ਗੁਰਮੁਖ ਪਾਈ ਕਿਣੈ ਵਿਰਲੇ ਜਨਤਾ ਸੋ ਕਰਨੀ ਕਾਮਣ ਗੁਰ ਮਿਲ ਹਮ ਪਾਈ ਜਜ ਕਾਜ ਪਰਥਾਏ ਸੁਹਾਈ ਰਹਾਉ ਜਿਚਰ ਵਸੀ ਪਿਤਾ ਕੈ ਸਾਥ ਤਿਚਰ ਕੰਤ ਬਹੁ ਫਿਰੈ ਉਦਾਸ ਕਰ ਸੇਵਾ ਸਤਪੁਰਖ ਮਨਾਇਆ ਗੁਰ ਆਣੀ ਘਰ ਮਹਿ ਤਾਂ ਸਰਬ ਸੁਖ ਪਾਇਆ ਬੱਤੀ ਹੀ ਸੁਲਖਣੀ ਸਚ ਸੰਤ ਤੁਪੂਤ ਆਗਿਆਕਾਰੀ ਸੁਗੜ ਸਰੂਪ ਇਛ ਪੂਰੇ ਮਨਕੰਤ ਸੁਆਮੀ ਸਗਲ ਸੰਤੋਖੀ ਦੇਰਜੇਠਾਨੀ ਸਭ ਪਰਵਾਰ ਮਾਹੇ ਸ੍ਰੇਸ਼ਟ ਮਤੀ ਦੇਵੀ ਦੇਵਰ ਜੇਸ਼ਟ ਤਨ ਸੋ ਗ੍ਰਹਿਓ ਜਿਤ ਪ੍ਰਗਤੀ ਆਏ ਜਨ ਨਾਨਕ ਸੁਖੇ ਸੁਖ ਵਿਹਾਏ ਆਸਾ ਮਹਲਾ ਪੰਜਵਾਂ ਮਤਾ ਕਰੋ ਸੋ ਪਕੜ ਨਾ ਦੇਈ ਸੀਲ ਸੰਜਮ ਕੈ ਨਿਕਟ ਖਲੋਈ ਵੇਸ ਕਰੇ ਬਹੁ ਰੂਪ ਦਿਖਾਵੈ ਗ੍ਰਹਿ ਬਸਨ ਦੇਈ ਵਖ ਵਖ ਬਰਮਾਵੇ ਘਰ ਕੀ ਨਾਇਕ ਘਰ ਵਾਸ ਨ ਦੇਵੇ ਜਤਨ ਕਰੋ ਉਰਜਾ ਹੈ ਪਰੇਵੈ ਰਹਾਓ ਧੁਰ ਕੀ ਪੇਜੀ ਆਈ ਅਮਰ ਨੌਖੰਡ ਜੀਤੇ ਸਭ ਥਾਨ ਤਨੰਤਰ ਟਟ ਤੀਰਥ ਨਾ ਛੋੜੈ ਜੋਗ ਸੰਨਿਆਸ ਪੜ ਠੜਕੇ ਸਿਮਰਿਤ ਵੇਦ ਅਭਿਆਸ ਜਹ ਬੈਸੋ ਤਹ ਨਾਲੇ ਬੈਸੈ ਸਗਲ ਭਵਨ ਮਹ ਸਬਲ ਪਰਵੇਸੈ ਹੋਛੀ ਸ਼ਰਣ ਪਿਆ ਰਹਿਣ ਨਾ ਪਾਈ ਕੋਹ ਮੀਤਾ ਹਉ ਕਹਿ ਪਹਿ ਜਾਈ ਸੁਣ ਉਪਦੇਸ ਸਤ ਗੁਰ ਪਹਿ ਆਇਆ ਗੁਰ ਹਰ ਹਰ ਨਾਮ ਬੋਹਿ ਮੰਤਰ ਦਿਰੜਾਇ ਨਿਜ ਘਰ ਵਸਿਆ ਗੁਣ ਗਾਏ ਅਨੰਤਾ ਪ੍ਰਭ ਮਿਲਿਓ ਨਾਨਕ ਭੈ ਅਚਿੰਤਾ ਕਰ ਮੇਰਾ ਇਹ ਨਾਇਕ ਹਮਾਰੀ ਇਹ ਅਮਰ ਹਮ ਗੁਰ ਕੀੇ ਦਰਬਾਰੀ ਹਰ ਹਰਉ ਦੂਜਾ ਆਸਾ ਮਹਲਾ ਪੰਜਵਾਂ ਪ੍ਰਥਮੇ ਮਤਾ ਜੇ ਪਤਰੀ ਚਲਾਵੋ ਦੁਤੀਏ ਮਤਾ ਦੋਇ ਮਾਨੁਖ ਪਹੁੰਚਾਵੋ ਤ੍ਰਿਤਿਏ ਮਤਾ ਤਿਸ ਕਰਉ ਉਪਾਇ ਮੈਂ ਸਭ ਕਿਸੇ ਛੋੜ ਪ੍ਰਭ ਤੁਹੀ ਧਿਆਇ ਮਹਾ ਆਨੰਦ ਅਚਿੰਤ ਸਹਜਾਇਆ ਦੁਸ਼ਮਨ ਦੂਤ ਮੋਇ ਸੁਖ ਪਾਇਆ ਰਹਾਉ ਸਤ ਗੁਰ ਮੋਕਉ ਦਿਆ ਉਪਦੇਸ ਜਿਉ ਪਿੰਡ ਸਭ ਹਰ ਕਾ ਦੇਸ ਜੋ ਕਿਸ ਕਰੀ ਸੋ ਤੇਰਾ ਕਾਣ ਤੂੰ ਮੇਰੀ ਓਟ ਤੂੰ ਹੈਂ ਦੀ ਬਾਣ ਤੁਦਨੋ ਛੋੜ ਜਾਈਐ ਪ੍ਰਭ ਕੈ ਧਰ ਆਣ ਨਾ ਬਿਆਹ ਤੇਰੀ ਸੰਸਰ ਤੇਰੇ ਸੇਵਕ ਕਉ ਕਿਸ ਕੀ ਕਾਣ ਸਾਖਤ ਕੁਲਾ ਫਿਰ ਬੇਬਾਨ ਤੇਰੀ ਵਡਿਆਈ ਕਹੀ ਨਾ ਜਾਏ ਜਹ ਕਹਿ ਰਾਖ ਲਹਿ ਗੜ ਲਾਈ ਨਾਨਕ ਦਾਸ ਤੇਰੀ ਸਰਣਾਈ ਪ੍ਰਭ ਰਾਖੀ ਪੈਜ ਵਜੀ ਬਾਦਾਈ ਆਸਾ ਮਹਲਾ 5 ਪਰਦੇਸ ਝਾਗ ਸੌਦੇ ਕੋ ਆਇਆ ਵਸਤ ਅਨੂਪ ਸੁਣੀ ਲਾਵਾਇਆ ਗੁਣ ਰਾਸ ਬਨ ਪੱਲੇ ਆਨੀ ਦੇਖ ਰਤਨ ਇਹੋ ਮਾਨ ਲਪਟਾਨੀ ਸਾਹਾ ਵਪਾਰੀ ਦਵਾਰ ਆਏ ਵਖਰ ਕੱਢੋ ਸੌਦਾ ਕਰਾਏ ਰਹਾਓ ਸਾਹੇ ਪਠਾਇਆ ਸਾਹੇ ਪਾਸ ਅਮੋਲ ਰਤਨ ਅਮੋਲਾ ਰਾਸ ਵਿਸ਼ਟ ਸੁਭਾਈ ਪਾਇਆ ਮੀਤ ਸੌਦਾ ਮਿਲਿਆ ਨਿਹਚਲ ਚੀਤ ਪੌ ਨਹੀਂ ਤਸਕਰ ਪੌਣ ਨ ਪਾਨੀ ਸਹਿਜ ਵਿਹਾਜੀ ਸਹਿਜ ਲੈ ਜਾਣੀ ਸਤ ਕੈ ਖਟਿਆ ਦੁਖ ਨਹੀਂ ਪਾਇਆ ਸਹੀ ਸਲਾਮਤ ਘਰ ਲੈ ਆਇਆ ਮਿਲਿਆ ਲਹਾ ਭੇ ਅਨੰਦ ਧਨ ਸਾਹਾ ਪੂਰੇ ਬਖਸਿੰਦ ਇਹੋ ਸੌਦਾ ਗੁਰਮੁਖ ਕਿਨੇ ਵਿਰਲੇ ਪਾਇਆ ਸਹਲੀ ਖੇਪ ਨਾਨਕ ਲੈ ਆਇਆ ਆਸਾ ਮਹਲਾ 5 ਗੁਣ ਅਵਗੰ ਮੇਰੋ ਕਛ ਨ ਵਿਚਾਰੋ ਨਹ ਦੇਖਿਓ ਰੂਪ ਰੰਗ ਸਿੰਗਾਰੋ ਚੱਜ ਅਚਾਰ ਕਿਛ ਬਿਦ ਨਹੀਂ ਜਾਣੀ ਬਾਹਾਂ ਫਕਰ ਪ੍ਰੈ ਸੇਜੈ ਆਨੀ ਸੁਨ ਬੋ ਸਖੀ ਕੰਤਹ ਮਾਰੋ ਕੀ ਲੋ ਖਸਮਾ ਨਾ ਕਰ ਮਸਤਕ ਧਾਰ ਆਖਿਓ ਕਰ ਆਪਣਾ ਕਿਆ ਜਾਣੈ ਇਹੋ ਲੋਕ ਅਜਾਨਾ ਰਹਾਉ ਸੁਹਾਗ ਹਮਾਰੋ ਅਬ ਹੁਣ ਸੋਇਓ ਕੰਤ ਮਿਲਿਓ ਮੇਰੋ ਸਭ ਦੁੱਖ ਜੋਇਓ ਆਂਗਣ ਮੇਰਾ ਸੋਭਾ ਚੰਦਨ ਨਿਸਵਾਸੁਰ ਪ੍ਰੈ ਸੰਗ ਆਨੰਦ ਬਸਤਰ ਹਮਾਰੇ ਰੰਗ ਚਲੂਲ ਸਗਲ ਆਪਰਨ ਸੋ ਬਾ ਕੰਠ ਪੂਲ ਪ੍ਰੇ ਪ੍ਰੇਖੀ ਦ੍ਰਿਸ਼ਟ ਪਾਏ ਸਗਲ ਨਿਧਾਨ ਦੁਸ਼ਟ ਦੂਤ ਕੀ ਚੁਕੀ ਕਾਨ ਸਦ ਖੁਸ਼ੀਆਂ ਸਦਾ ਰੰਗ ਮਾਣੇ ਨਉ ਨਿਦਨਾਮ ਗ੍ਰਹਿ ਮਹਿ ਤ੍ਰਿਪਤਾਨੇ ਕਹੋ ਨਾਨਕ ਜੋ ਪ੍ਰਹਿ ਸਿਘਾਰੀ ਥਿਰ ਸੁਹਾਗਨ ਸੰਗ ਪਾਧਾਰੀ ਆਸਾ ਮਹੱਲਾ ਪੰਜਵਾਂ ਦਾਨ ਦੇ ਕਰ ਪੂਜਾ ਕਰਨਾ ਲੈਤ ਦੇਤ ਉਨਮੂਕਰ ਪਰਣਾ ਜਿਤਦਰ ਤੁਮ ਹੈ ਬ੍ਰਾਹਮਣ ਜਾਣਾ ਤਿਤਦਰ ਤੁਹੀ ਹੈ ਪਸ਼ੂਤਾਣਾ ਐਸੇ ਬ੍ਰਾਹਮਣ ਡੂਬੇ ਪਹਾਈ ਨਿਰਾਪਰਾਦ ਚਿਤ ਵਹਿ ਬੁਰੀਾਈ ਰਹਾਉ ਅੰਤਰ ਲੋਭ ਫਿਰ ਹੈ ਹਲਕਾਏ ਨਿੰਦਾ ਕਰ ਹੈ ਸਿਰ ਭਾਰ ਉਠਾਏ ਮਾਇਆ ਮੂਠਾ ਚੇਤਾ ਨਾਹੀ ਪਰਮੇ ਭੁੱਲਾ ਬਹੁਤੀ ਰਾਹੀ ਬਾਹਰ ਵੇਖ ਕਰ ਹੈ ਘੇਰੇ ਅੰਤਰ ਵਿਖਿਆ ਉਤਰੀ ਘੇਰੇ ਅਵਰ ਉਪਦੇਸਾ ਆਪਣਾ ਬੂਝੈ ਐਸਾ ਬ੍ਰਾਹਮਣ ਕਹੀ ਨਾ ਸੀਜੈ ਮੂਰਖ ਬ੍ਰਾਹਮਣ ਪ੍ਰਭੂ ਸਮਾਲ ਦੇਖਤ ਸੁਨਤ ਤੇ ਰਹੈ ਨਾਲ ਕਹੋ ਨਾਨਕ ਜੇ ਹੋਵੀ ਭਾਗ ਮਾਨ ਛੋੜ ਗੁਰ ਚਰਣੀ ਲਾਗ ਆਸਾ ਮਹੱਲਾ ਪੰਜਵਾਂ ਦੁਖ ਰੋਗ ਗਏ ਗਤ ਤਨ ਤੇ ਮਨ ਨਿਰਮਲ ਹਰ ਹਰ ਗੁਣ ਗਾਏ ਪਹਿ ਅਨੰਦ ਮਿਲ ਸਾਧੂ ਸੰਗ ਅਬ ਮੇਰਾ ਮਨ ਕਤਹੀ ਨਾ ਜਾਏ तपद बुझी गुर सब दी माए बिनस गयो ताप, ताप सब सहसा।, सहसा गुर सीतल मिलो सहज, सहज सुपाई रहाओ तावत ताव रहे एक एक, एक बुझया आए बसे, बसे अब ने चल थाए जगत उदाहरण संत तुम्हारे दर्शन पेकत रहे आगाए जन्म दोख परे मेरे पाछे ਅਬ ਪਕਰੇ ਇਹ ਚਲ ਸਾਧੂ ਪਾਏ ਸਹਿਜ ਤੁਨ ਗਾਵੇ ਮੰਗਲ ਮਨੁਆ ਅਬ ਤਾ ਕੋ ਫਨ ਕਾਲ ਨਾ ਖਾਏ ਕਰਨ ਕਾਰਨ ਸਮਰਤ ਹਮਾਰੇ ਸੁਖਦਾਈ ਮੇਰੇ ਹਰ ਹਰ ਰਾਏ ਨਾਮ ਤੇਰਾ ਜਪ ਜੀਵੇ ਨਾਨਕ ਓਤ ਪੋਤ ਮੇਰੇ ਸੰਗ ਸਹਾਈ ਆਸਾ ਮਹਲਾ 5 ਰੜਾਵੇ ਬਿੜ ਲਾਵੇ ਨਿੰਦਕ ਪਾਰ ਬ੍ਰਹਮ ਪਰਮੇਸ਼ਰ ਬਿਸਰਿਆ ਆਪਣਾ ਕੀਤਾ ਪਾਵੇ ਨਿੰਦਕ ਰਹਾਉ ਜੇ ਕੋਈ ਉਸ ਕਾ ਸੰਗੀ ਹੋਵੇ ਨਾਲੇ ਲੈ ਸਿਧਾਵੇ ਅਣ ਹੋਂਦਾ ਅਜਗਰ ਭਾਰ ਉਠਾਏ ਨਿੰਦਕ ਅਗਣੀ ਮਾਹੇ ਜਲਾਵੇ ਪਰ ਮਿਸਰ ਕੈ ਦੁਆਰ ਹੈ ਜੇ ਹੋਏ ਬਤੀਤੈ ਸੋ ਨਾਨਕ ਆਖ ਸੁਣਾਵੇ ਭਗਤ ਜਨਾ ਕਉ ਸਦਾ ਆਨੰਦ ਹੈ ਹਰ ਕੀਰਤਨ ਗਾਏ ਬਿਗਸਾਵੇ ਆਸਾ ਮਹਲਾ 5 ਜੋ ਮੈਂ ਕੀਓ ਸਗਲ ਸਿੰਗਾਰਾ ਤਉ ਪੀ ਮੇਰਾ ਮਨ ਨਾ ਪਤੀਆਰਾ ਅਨਕ ਸੁਗੰਧ ਤੋ ਤਨ ਮਹਿ ਲਾਵੋ ਓਹ ਸੁਖ ਤਿਲ ਸਮਾਨ ਨਹੀਂ ਪਾਵੋ ਮਨ ਮਹਿ ਚਿਤਵੋ ਐਸੀ ਆਸਾਈ ਪ੍ਰੇਅ ਦੇਖਤ ਜੀਵੋ ਮੇਰੀ ਮਾਈ ਮਾਈ ਕਹਾ ਕਰਾਂ ਇਹੋ ਮਨ ਨਾ ਠੀਰੈ ਪ੍ਰੇਪ੍ਰੀਤੰ ਬੈਰਾਗ ਹਿਰੈ ਰਹਾਉ ਬਸਤਰ ਬਿ ਭੁਖਣ ਸੁਖ ਬਹੁਤ ਵਿਸੇਖੈ ਓਏ ਪੀਰ ਜਾਨੋ ਕਿ ਤੈ ਨਾ ਲੇਖੈ ਪਤ ਸੋਬਾ ਅਰਮਾਨ ਮਹਤ ਆਗਿਆਕਾਰੀ ਸਗਲ ਜਗਤ ਗ੍ਰਹਿ ਹੋਇ ਐਸਾ ਹੈ ਸੁੰਦਰ ਲਾਲ ਪ੍ਰਭ ਭਾਵਾਂ ਤਾਂ ਸਦਾ ਨਿਹਾਲ ਵਿੰਜਨ ਭੋਜਨ ਅਨੇਕ ਪ੍ਰਕਾਰ ਰੰਗ ਤਮਾਸੇ ਬਹੁਤ ਵਿਸਤਾਰ ਰਾਜ ਮਿਲਖ ਅਰ ਬਹੁਤ ਫਰਮਾਇਸ ਮਨ ਨਹੀ ਧਰਾਪੈ ਤ੍ਰਿਸ਼ਨਾ ਨਾ ਜਾਇਸ ਬਿਨ ਮਿਲਬੇ ਇਹੋ ਦਿਨ ਨਾ ਬਿਹਾਵੇ ਮਿਲੇ ਪ੍ਰਭੂ ਤਾਂ ਸਭ ਸੁਖ ਪਾਵੇ ਖੋਜਤ ਖੋਜਤ ਸੁਣੀ ਇਹ ਸੋਏ ਸਾਧ ਸੰਗਤ ਬਿਨ ਤਰਿਓ ਨਾ ਕੋਏ ਜਿਨ ਮਸਤਕ ਭਾਗ ਤਿਨ ਸਤ ਗੁਰ ਪਾਇਆ ਪੂਰੀ ਆਸਾ ਮਨ ਤ੍ਰਿਪਤਾਇਆ ਪ੍ਰਭ ਮਿਲਿਆ ਤਾਂ ਚੁੱਕੀ ਡੰਗਾ ਨਾਨਕ ਲਦਾ ਮਨ ਤਨ ਮੰਜਾ ਆਸਾ ਮਹੱਲਾ ਪੰਜਵਾਂ ਪੰਚ ਪਦੇ ਪ੍ਰਥਮੇ ਤੇਰੀ ਨੀਖੀ ਜਾਤ ਦੁਤੀਆ ਤੇਰੀ ਮਨੀਏ ਪਾਤ ਤ੍ਰਿਤਿਆ ਤੇਰਾ ਸੁੰਦਰ ਥਾਨ ਬਿਗੜ ਰੂਪ ਮਨ ਮਹਿ ਅਬਮਾਨ ਸੋਹਣੀ ਸਰੂਪ ਸੁਦਾਨ ਬਿ ਚੱਖਣ ਅਤ ਗਰਬੈ ਮੋਹਿ ਫਾਕੀ ਤੂੰ ਰਹਾਉ ਅਤ ਸੂਚੀ ਤੇਰੀ پاک ਸਾਨ ਕਰ ਇਸਨਾਨ ਪੂਜਾ ਤਿਲਕ ਲਾਲ ਗਲੀ ਗਰ ਬਹਿ ਮੁਖ ਹੋਵਹਿ ਗਿਆਨ ਸਬ ਜਿਦ ਖੋਈ ਨੋ ਬਸਵਾਨ ਕਾਪਰ ਪੈ ਰਹਿ ਭੋਗੈ ਭੋਗ ਆਚਾਰ ਕਰਹਿ ਸੋ ਬਾ ਮਹ ਲੋਗ ਚੋ ਆ ਚੰਦਨ ਸੁਗੰਧ ਵਿਸਤਾਰ ਸੰਗੀ ਖੋਟਾ ਕ੍ਰੋਧ ਚੰਡਾਲ ਅਰਜੁਨ ਤੇਰੀ ਪਨਹਾਰੀ ਇਸ ਧਰਤੀ ਮਹਿ ਤੇਰੀ ਸਿਕਦਾਰੀ ਸੋਇਨਾ ਰੂਪਾ ਤੁਝ ਪਹਿ ਦਾਮ ਸੀਲ ਬਿਗਾਰੇਉ ਤੇਰਾ ਕਾਮ ਜਾ ਕੋ ਦ੍ਰਿਸ਼ਟ ਮਯਾ ਹਰ ਰਾਏ ਸਾ ਬੰਦੀ ਤੇ ਲਈ ਛੜਾਏ ਸਾਧ ਸੰਗ ਮਿਲ ਹਰ ਰਸ ਪਾਇਆ ਕਹੋ ਨਾਨਕ ਸਫਲ ਉਹ ਕਾਇਆ ਸਭ ਰੂਪ ਸਭ ਸੁਖ ਬਣੇ ਸੁਹਾਗਣ ਅਤ ਸੁੰਦਰ ਵਿਚੱਖਣ ਤਨ ਰਹਾਉ ਦੂਜਾ ਆਸਾ ਮਹੱਲਾ ਪੰਜਵਾਂ ਇਕ ਤੁਕੇ ਦੋ ਜੀਵਤ ਦੀ ਸਹ ਤਿਸ ਸਰ ਪਰ ਮਰਣਾ ਮੋ ਆਹ ਹੋਇ ਤਿਸ ਨੇ ਚਲ ਰਹਿਣਾ ਜੀਵਤ ਮੋਏ ਮੋਏ ਸੇ ਜੀਵੇ ਹਰ ਹਰ ਨਾਮ ਅਵਖਦ ਮੁਖ ਪਾਇਆ ਗੁਰਸਬਦ ਦੀ ਰਸ ਅੰਮ੍ਰਿਤ ਪੀਵੇ ਰਹਾ ਕਾਚੀ ਮਟਕੀ ਬਿਨ ਸਬੇਨਾਸਾ ਜਿਸ ਛੂਟੈ ਤ੍ਰਿਕਟੀ ਤਿਸ ਨਿਜ ਘਰ ਵਾਸਾ ਊਚਾ ਚੜਹਿ ਸੁਪਵੈ ਪਿਆਲਾ ਤਰਨ ਪੜੈ ਕਿਸ ਲਗੈ ਨਾ ਕਾਲਾ ਪਰਮਤ ਫਿਰੇ ਤਿਨ ਕਿਛੂ ਨ ਪਾਇਆ ਸੇ ਅਸਥਿਰ ਜਨ ਗੁਰ ਸ਼ਬਦ ਕਮਾਇਆ ਜਿਉ ਪਿੰਡ ਸਭ ਹਰ ਕਾ ਮਾਲ ਨਾਨਕ ਗੁਰ ਮਿਲ ਪਹੇ ਨਿਹਾਲ ਆਸਾ ਮਹੱਲਾ ਪੰਜਵਾਂ ਪੁਤਰੀ ਤੇਰੀ ਵਿਦ ਕਰ ਥਾਟੀ ਜਾਨ ਸਤ ਕਰ ਹੋਏਗੀ ਮਾਟੀ ਮੂਲ ਸਮਾਲ ਲੋ ਚੇਤ ਗਵਾਰਾ इतने को तुम क्या गरबे रहा तीन शेर का दिहाड़ी मेहमान अवर वस्त तुझ पाहे अमान बिस्टा अस्त रक्त परेटे चाम इस ऊपर ले राख्यो गुमान एक वस्त बुझ है ता हो वह पाक बिन बुझे तू सदा ना पाक कहो नानक ਗੁਰ ਕੋ ਕੁਰਬਾਨ ਜਿਸ ਤੇ ਪਾਈਐ ਹਰ ਪੰਖ ਸੁਜਾਨ ਆਸਾ ਮਹੱਲਾ ਨਿਵਾੰ ਇਕ ਤੁਕੇ ਚੌਪਦੇ ਇਕ ਘੜੀ ਦਿਨ ਸਮੋ ਕੋ ਬਹੁਤ ਦਿਹਾਰੇ ਮਨ ਨਾ ਰਹੈ ਕੈਸੇ ਮਿਲੋ ਪਿਆਰੇ ਇਕ ਪਲ ਦਿਨ ਸਮੋ ਕੋ ਕਬਹੋ ਨਾ ਬਿਹਾਵੈ ਦਰਸ਼ਨ ਕੀ ਮਨ ਆਸ ਕਣਹੇਰੀ ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੇ ਰਹਾਉ ਚਾਰ ਪਹਿਰ ਚੋ ਜਗ ਹੈ ਸਮਾਨੇ ਰੈਣ ਭਈ ਤਬ ਅੰਤ ਨ ਜਾਣੇ ਪੰਜ ਦੂਤ ਮਿਲ ਪਿਰਹ ਵਿਛੋੜੀ ਪ੍ਰੰਪ੍ਰੰ ਰੋਵੇ ਹੱਥ ਪਛੋੜੀ ਜਨ ਨਾਨਕ ਕਉ ਹਰ ਦਰਸ ਦਿਖਾਇਆ ਆਤਮ ਚੀਨ ਪਰਮ ਸੁਖ ਪਾਇਆ ਆਸਾ ਮਹੱਲਾ ਪੰਜਵਾਂ ਹਰ ਸੇਵਾ ਮਹ ਪਰਮਨਿਧਾਨ ਹਰ ਸੇਵਾ ਮੁਖ ਅੰਮ੍ਰਿਤ ਨਾਮ ਹਰ ਮੇਰਾ ਸਾਥੀ ਸੰਗ ਸਖਾਈ ਦੁੱਖ ਸੁਖ ਸਿਮਰੀ ਤਹਿ ਮੌਜੂਦ ਜਮ ਬਪਰਾ ਮੋਕ ਕਹਾ ਡਰਾਈ ਰਹਾ ਹਰ ਮੇਰੀ ਓਟ ਮੇ ਹਰ ਕਾ ਤਾਣਾ ਹਰ ਮੇਰਾ ਸਖਾ ਮਨ ਮਾਹੇ ਦੀਬਾਨ ਹਰ ਮੇਰੀ ਪੂੰਜੀ ਮੇਰਾ ਹਰ ਵੈਸਾ ਹੋ ਗੁਰਮੁਖ ਧੰਨ ਖੱਟੀ ਹਰ ਮੇਰਾ ਸਾਹ ਹੋ ਗੁਰ ਕਿਰਪਾ ਤੇ ਇਹ ਮਤ ਆਵੇ ਜਨ ਨਾਨਕ ਹਰ ਕੈ ਅੰਕ ਸਮਾਵੇ ਆਸਾ ਮਹਲਾ 5 ਪ੍ਰਭ ਹੋਏ ਕਿਰਪਾਲ ਤਾਂ ਇਹੋ ਮਨ ਲਾਈ ਸਤ ਗੁਰ ਸੇਵ ਸਭੈ ਫਲ ਪਾਈ ਮਨ ਕਿਉ ਬੈਰਾਗ ਕਰੇਗਾ ਸਤ ਗੁਰ ਮੇਰਾ ਪੂਰਾ ਮਨ ਸਾਹਾ ਦਾਤਾ ਸਭ ਸੁਖ ਨਿਧਾਨ ਅੰਮ੍ਰਿਤ ਸਰ ਸਦ ਹੀ ਭਰਪੂਰਾ ਰਹਾਉ ਚਰਨ ਕਮਲ ਰਿਧ ਅੰਤਰ ਧਾਰੇ ਪ੍ਰਗਤੀ ਜੋਤ ਮਿਲੇ ਰਾਮ ਪਿਆਰੇ ਪੰਚ ਸਖੀ ਮਿਲੇ ਮੰਗਲ ਗਾਇਆ ਅਣਹਦ ਬਾਣੀ ਨਾਦ ਵਜਾਇਆ ਗੁਰ ਨਾਨਕ ਟੁੱਠਾ ਮਿਲਿਆ ਹਰ ਰਾਇ ਸੁਖ ਰਹਿਣ ਵਿਹਾਨੀ ਸਹਿਜ ਸੁਪਾਈ ਆਸਾ ਮਹੱਲਾ ਪੰਨੀਮਾ ਕਰ ਕਿਰਪਾ ਹਰ ਪਰਗਟ ਆਇਆ ਮਿਲ ਸਤ ਗੁਰ ਧਨ ਪੂਰਾ ਪਾਇਆ ਐਸਾ ਹਰ ਧਨ ਸੰਚੀਐ ਪਾਈ ਪਾਹੇ ਨਾ ਜਾਲੈ ਜਲ ਨਹੀਂ ਡੂਬੈ ਸੰਗ ਛੋੜ ਕਰ ਕਤ ਹੋ ਨ ਜਾਈ ਰਹਾਓ ਟੋਟਣਾ ਆਵੇਂ ਖੁੱਟਣਾ ਜਾਏ ਖਾਏ ਖਰਚ ਮਣ ਰਹਾ ਅਗਾਏ ਸੋ ਸੱਚ ਸਾਹੋ ਜਿਸ ਘਰ ਹਰ ਧਨ ਸੰਚਾਣਾ ਇਸ ਧਨ ਤੇ ਸਭ ਜਗ ਵਰਸਾਣਾ ਤਿਨ ਹਰ ਧਨ ਪਾਇਆ ਜਿਸ ਪੁਰਬ ਲਿਖੇ ਕਾਲ ਲੈਣਾ ਜਨ ਨਾਨਕ ਅੰਤਵਾਰ ਨਾਮ ਗਹਿਣਾ ਆਸਾ ਮਹੱਲਾ ਪੰਜਵਾਂ ਜੈਸੇ ਕਿਸਾਨੀ ਬੋਵੇ ਕਿਸਾਨੀ ਕਾਚੀ ਪਾਕੀ ਬਾੜ ਪਰਾਨੀ ਜੋ ਜਨਮੈ ਸੋ ਜਨ ਹੋਮੁ ਵਾ ਗੋਬਿੰਦ ਪਗਤ ਅਸਤਿ ਰਹੈ ਥਿਆ ਰਹਾਉ ਦਿਨ ਤੇ ਸਰ ਪਰ ਪੌਸੀ ਰਾਤ ਰਹਿਣ ਗਈ ਫਿਰ ਹੋਏ ਪ੍ਰਭਾਤ ਮਾਇਆ ਮੋਹੇ ਸੋਏ ਰਹੇ ਅਭਾਗੇ ਗੁਰ ਪ੍ਰਸਾਦ ਕੋ ਵਿਰਲਾ ਜਾਗੇ ਕਹੋ ਨਾਨਕ ਗੁਣ ਗਾਈਐ ਨੀਤ ਮੁਖ ਉਜਲ ਹੋਏ ਨਿਰਮਲ ਚੀਤ ਆਸਾ ਮਹੱਲਾ ਪੰਜਵਾਂ ਨੌ ਨਿਦ ਤੇਰੇ ਸਗਲ ਨਿਦਾਨ ਇੱਛਾ ਪੂਰਕ ਰਖੈ ਨਿਦਾਨ ਤੂੰ ਮੇਰੋ ਪਿਆਰੋ ਤਾਂ ਕੈਸੀ ਸੁਖਾ ਤੂੰ ਮਨ ਵਸਿਆ ਲੱਗੈ ਨਾ ਦੁਖਾ ਰਹਾਉ ਜੋ ਤੂੰ ਕਰਹਿ ਸੋਈ ਪਰਵਾਣ ਸਾਚੇ ਸਾਹਿਬ ਤੇਰਾ ਸੱਚ ਫੁਰਮਾਨ ਜਾਂ ਤੂੰ ਭਾਵੇਂ ਤਹਾਰ ਗੁਣ ਗਾਓ ਤੇਰੇ ਘਰ ਸਦਾ ਸਦਾ ਹੈ ਨਿਆਉ ਸਾਚੇ ਸਾਹਿਬ ਅਲੱਖ ਅਪੀਵ ਨਾਨਕ ਲਾਇਆ ਲਾਗਾ ਸੇਵ ਆਸਾ ਮਹਲਾ 5 ਨਿਕਟ ਜੀ ਕੈ ਸਦ ਹੀ ਸੰਗਾ ਕੁਦਰਤ ਵਰਤੈ ਰੂਪ ਅਲਰੰਗਾ ਕਰੈ ਨਾ ਚੁਰੈ ਨ ਮਨ ਰੋਵਣ ਹਾਰਾ ਅਵਨਾਸੀ ਅਵਗਤ ਅਗੋਚਰ ਸਦਾ ਸਲਾਮਤ ਖਸਮ ਹਮਾਰਾ ਰਹਾ ਤੇਰੇ ਦਾਸ ਕੋ ਕਿਸ ਕੀ ਕਾਨ ਜਿਸ ਕੀ ਮੀਰਾ ਰਖੈ ਆਣ जो लौडा, जो लौडा प्रभ, प्रभ किया आजात तिस लौडे को किसकी तात वे मोहताजा वे परवाहो नानक दास करो गुरवाहो आसा महला पंजवा हर रस छोड़ हो छै रस माता कर्म है वस्तु बाहर उठ जाता ਸੁਨੀ ਨਾ ਜਾਈ ਸਚ ਅੰਮ੍ਰਿਤ ਕਾਥਾ ਰਾਰ ਕਰਤ ਝੂਠੀ ਲਗਗਾਥਾ ਰਹਾਉ ਵਜੋ ਸਾਹਿਬ ਕਾ ਸੇਵ ਬੇਰਾਨੀ ਐਸੇ ਗੁਣ ਹੈ ਅਛਾ ਦਿਓ ਪਰਾਨੀ ਤਿਸ ਸਿਉ ਲੋਕ ਜੋ ਸਦਹੀ ਸੰਗੀ ਕਾਮਨਾ ਆਵੈ ਸੋ ਫਿਰ ਫਿਰ ਮੰਗੀ ਕਹੋ ਨਾਨਕ ਪ੍ਰਭ ਦੀਨ ਦਿਆਲਾ ਜਿਉ ਭਾਵੈ ਤਿਉ ਕਰ ਪ੍ਰਤਪਾਲਾ ਆਸਾ ਮਹੱਲਾ ਪੰਜਵਾਂ ਜੀ ਪ੍ਰਾਣ ਧਨ ਹਰ ਕੋ ਨਾਮ ਇਹਾ ਉਹਾ unsੰਗ ਕਾਮ ਬਿਨ ਹਰ ਨਾਮ ਅਵਰ ਸਭ ਥੋਰਾ ਤ੍ਰਿਪਤ ਅਗਾਵੈ ਹਰ ਦਰਸ਼ਨ ਮਨ ਮੋਰਾ ਰਹਾਉ ਭਗਤ ਪੰਡਾਰ ਗੁਰਬਾਣੀ ਲਾਲ ਗਾਵਤ ਸੁਨਤ ਕਮਾਵਤ ਨਿਹਾਲ ਚਰਨ ਕਮਲ ਸਿਓ ਲਾਗੋ ਮਾਨ ਸਤਿਗੁਰ ਤੂਠੈ ਕਿਨੋ ਦਾਨ ਨਾਨਕ ਕਉ ਮੁਰਦੀ ਖਿਆਦੀਨ ਪ੍ਰਭ ਅਬਿਨਾਸੀ ਕਟ ਕਟ ਜੀ